सारिया ने अज वधिया इंजॉय किया ते बहुत वधिया फंक्शन रहा जी। नशे तो दूर रहो, इदां दे खेडां वाले या मोटिवेटिंग जिहड़े कम ने उहदे प्लीज़ करिया करो जी। ਨਾਲ ਆਦੀ ਮਿੱਟੀ ਨਾਲ ਜੁੜੇ ਰਹਿਣਾ ਸਭ ਤੋਂ ਵੱਡੀ ਚੀਜ਼ ਹੈ। ਸਾਡੀ ਕੋਸ਼ਿਸ਼ ਵੀ ਇਹ ਹੈ ਕਿ ਅਸੀਂ ਸਟੇਜ ਤੇ ਪਰਫਾਰਮੈਂਸਿਸ ਲੈਣੇ ਆ ਬੱਚਿਆਂ ਦੀ, ਕਿ ਬੱਚਿਆਂ ਦਾ ਜਿਹੜਾ ਹੈ ਉਹ ਇੰਟਰਸਟ ਬਣੇ, ਉਹ ਆਦੇ ਆਪ ਨੂੰ ਹੋਰ ਨਿਖਾਰ ਕੇ ਆਦੀ ਪ੍ਰਤਿਭਾ ਨੂੰ ਅੱਗੇ ਆ ਸਕਣ, ਹਰ ਚੀਜ਼ 'ਚ ਬਾਹਰ ਨਿਕਲ ਸਕਣ। ਇਹ ਨਹੀਂ ਕਿ ਇਕੱਲਾ ਐਜੂਕੇਸ਼ਨ ਤੇ ਡਿਪੈਂਡ ਰਹਿਣ, ਐਕਸਟਰਾ ਕਰੀਕੂਲਰ ਐਕਟੀਵਿਟੀਜ਼ ਕਰਨ, ਉਹਨਾਂ ਦੇ ਕਰਦੇ ਹੋਏ ਉਹ ਆਦੇ ਜਿਹੜੀ ਇਨਰ ਪਰਸਨੈਲਿਟੀ ਉਹਨੂੰ ਹੋਰ ਡਿਵੈਲਪ ਕਰ ਪਾਣ। डिस्ट्रिक्ट फाजिलका का बर्थडे मना रहे एंटी क्राइम एंटी ब्यूरो यूथ वालों, ताकि यह मैसेज दिता जाए पूरे फाजिलका वासियों कि आज फाजिलका डिस्ट्रिक्ट 11 साल का हो गया। अज 2022 है, 11 साल हो गए हैं, 12वां साल अज तो शुरू हो रहा है। तो जे पिछे मुड़ के देखिए तो 11 साल जिले ने अपनी होंद जी है पूरे पंजाब खूब दर्शाई है।
जिन्हां करके फाजिलका का नाम होया या जिन्हां दे करके फाजिलका के लोगों का कुछ भला होया है। अज के इस अवार्ड में शुरू करने तो पहले मैं थोड़ी जी इंट्रो देना चाहूँगा। ये जिहड़े अवार्ड ने साडे बहुत ही अजीज साडे प्राउड ऑफ फाजिलका अवार्ड के अवार्डी रहे एडवोकेट सुशील गुंबर जी को डेडीकेट किए गए हैं। इस साल तो हर साल यूथ आईकोन के अवार्ड जिहड़े ने एडवोकेट सुशील गुंबर मेमोरियल यूथ आईकोन अवार्ड के नाम ही दिए जाएंगे। इसलिए मैं गुंबर परिवार का एक बार दिलों धन्यवाद हाँ कि उन्होंने सानू यह मान बख्शिया कि असी सब का नाम यूज कर सकी आदि आवाज से। Give me the love.
स्कूल
किस तरह का प्रोग्राम है आज रखा सिटी गार्डन का? आज मेनली तो जी 27 जुलाई 2022 का बड़ा वड्डा दिन है क्योंकि फाजिलका 27 जुलाई 2011 दे विच जिला बनाया गया सी। सो उनू सैलीब्रेशन करन दे वास्ते जिवें आपां आम लोग अपनी अपना बर्थडे मनाउणे आ, अज असीं डिस्ट्रिक्ट फाजिलका का बर्थडे मना रहे एंटी क्राइम एंटी ब्यूरो यूथ वालों, ताकि यह मैसेज दिता जाए पूरे फाजिलका वासियां नू कि अज फाजिलका डिस्ट्रिक्ट 11 सालों का हो गया है। तो इस मतलब फंक्शन दे विच असीं यूथ आईकोन अवार्ड दे नाल नाल असीं कई अवार्ड दे रहे हैं, जिहड़े बंदियां ने या जिहड़े नौजवानों ने फाजिलका दे वास्ते कुछ कीता है या फाजिलका जिन्हां ते प्राइड फील करता है। सो ताकि जिहड़ी आने वाली जनरेशन है जिहड़ी अलग पासे जा रही है या ड्रग्स वाले पासे जा रही है या किसी होर पासे जा रही है, उन्हां नूं यूथ आईकोन दिखा के उन्हां नूं इस तरह के अवार्ड नाल प्रेरित किया जाए, मोटीवेट करन ताकि उह फाजिलका वास्ते होर कुछ करन। की प्रोग्राम रखे गए सर? प्रोग्राम दे विच यूथ आईकोन अवार्ड ने जी दूसरे अवार्ड असीं रख रहे हैं, जिहड़े बच्चे टॉपर आए ने उन्हां दा अवार्ड रख रहे हैं, उन्हां दे नाल नाल काफ़ी स्कूल की कल्चर एक्टिविटी बड़ी अच्छी छोटे बच्चों की प्लेवे की या हाई की कल्चर नूं असीं नाल पेश किया जा रहा है जी। किहड़े किहड़े गैसट आए सर अज? गैसट अज जी समना साहब ने पहुँचना सी, MLA साहब ने उन्हां दी जगह तो उन्हां दे फादर साहब ते उन्हां दे ब्रदर इत्थे साडे कोल पहुँचे ने, ADC साहब साडे कोल इत्थे पहुँचे ने, तो उन्होंने बाकी शहर के फाजिलका के काफ़ी मतलब गैस्ट बहुत लंबी है, अगर मैं नाम लवा तो ज़्यादा टफ हो जाएगा। सो गैस्ट लिस्ट बहुत लंबी है, तकरीबन फाजिलका के हर एक विशेष मेहमान या VIP ने इतने शिरकत की है। फंक्शन यूथ वास्ते की मैसेज देना चाहो? यूथ वास्ते सर मेरा यही मैसेज है कि पहले तो मैसेज है कि यार पंजाब या नू छड़ के या इंडिया नू छड़ के दूजे पासे ना जाओ, अपना वसदा पंजाब है, वसदे पंजाब नू वास्ते सानू नौजवानों की जरूरत है। दूजा कि नशे नू ना छेड़ो या नशे वाले ना जाओ, क्योंकि नशा या चिट्टा जरा भी लोग लाउंदे ने बड़ी ही मतलब नशे का एंड मौत ही है। सो प्लीज़ मेरी रिक्वेस्ट है सब नू कि नशे वाले पासे ना जाओ, तो नाल नाल पंजाब नू छड़ के इंडिया वाले बाहर ना जाओ, ताकि आप रल के पंजाब नू बचाइए। देखो जी फाजिलका जिला 2011 होंद च आया सीगा, तो अज 2022 है, 11 साल हो गए है, 12वां साल अज तो शुरू हो रहा है। तो जे पिछे मुड़ के देखिए तो 11 सालों के जिले ने अपनी होंद जिहड़ी है पूरे पंजाब खूब दर्शाई है। मैं अज के शुभ अवसर से समूह फाजिलका निवासियों बहुत बहुत हार्दिक बधाई दिंदा हाँ। अज कुछ यूथ आईकॉन्स दे नूं इत्थे सन्मानित किया गया, मेरे ख्याल दे विच साडे फाजिलका दे यूथ वास्ते बहुत वड्डा प्रेरणा स्रोत है, और साडा यूथ जिहड़ा उहनां तों सिखेगा और उहनां दे पाए हुए पूर्णियां उत्ते होर अगे वधेगा, तो फाजिलका जिले का नाम जिहड़ा होर रोशन करेगा।
वंस अगेन मैं सारे फाजिलका निवासियों अज के दिन से बहुत बहुत बधाई दिंदा। देखो किते भी रेकोगनीशन लैनी हो फाइट करना पैंदा, चाहे वह किसी इंडिविजुअल ने रेकोगनीशन लैनी हो चाहे किसी जगह ने रेकोगनीशन लैनी हो। तो फाजिलका भी रेकोगनीशन लैन वास्ते एक जिले के तौर पर फाइट करना पिया, कोई अनहोनी गल नहीं है, फाइट करना पैंदा, लेकिन फाइट करन तो बाद रिवार्ड मिल जाए दैट इज़ मोर इंपोर्टेंट। सो रिवार्ड मिल गया, फाजिलका जिला बन गया, 11 साल पूरे हो गए, 12वां शुरू हो गया। सो यही साढ़े वास्ते खुशकिस्मती है और वंस अगेन मैं सारों को बहुत मुबारकबाद दिना जी। बिल्कुल प्रशासन देखो स्कीम जो सरकार दी है उन्होंने इफेक्टिवली लागू कर लिया जाए दैट इज़ ग्रेट थिंग। सो जिला प्रशासन की फाजिलका वाले की यही कोशिश हैगी है कि सरकार दीआं स्कीमां जो है उन्होंने हर एक नागरिक तक पहुँचाया जाए ता कि नागरिक उन्होंने स्कीमों का वो फायदा लै सकन, उहदे नाल साडे जिले का जिहड़ा वैलफेयर लोगों का होर ज़्यादा होएगा। थैंक यू। हाँ जी मैं मैसेज फाजिलका वासियों यही देना चाहूँगा कि देखो जिला बन गया है, यदि रिकोगनीशन तो बनी गई है, लेकिन इनू पहलियां जिलों के मोहरी जिले के लैके आने वास्ते फाजिलका निवासियों बहुत मेहनत करनी पेगी, बहुत इन्हों जदोजहद करनी पेगी। कोई शक नहीं है असी फ्रंट के उत्ते आ सकते हैं और बहुत जल्दी फाजिलका जिहड़ा वड्डियां मतलब मार के फ्रंट के उत्ते आऊगा। थैंक यू।
ਫਾਜ਼ਿਲਕਾ ਪਹਿਲੀ ਵਾਰ 2011 'ਚ ਜ਼ਿਲ੍ਹਾ ਬਣਿਆ ਸੀ ਅਤੇ ਉਹਦੇ ਉਪਲਕਸ਼ 'ਚ ਅੱਜ 11 ਸਾਲ ਹੋ ਗਏ ਆ ਜ਼ਿਲ੍ਹਾ ਬਣੇ ਨੂੰ ਅਤੇ ਉਹਦੇ ਤਹਿਤ ਹੀ ਅੱਜ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਬਿਊਰੋ ਫਾਜ਼ਿਲਕਾ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ ਸੀਗਾ ਜਿਹਦੇ ਵਿੱਚ ਅਲੱਗ ਅਲੱਗ ਸਕੂਲਾਂ 'ਚੋਂ ਬੱਚੇ ਆਏ ਉਹਨਾਂ ਨੇ ਡਾਂਸ ਪਰਫੋਰਮੈਂਸ ਵਗੈਰਾ ਕੰਪੀਟੀਸ਼ਨ ਦੇ ਅਲੱਗ ਅਲੱਗ ਸਕਿੱਟਾਂ ਵਗੈਰਾ ਫੰਕਸ਼ਨ ਕੀਤੇ ਉਸ ਤੋਂ ਬਾਅਦ ਆਪਣੇ ADC ਸਾਹਿਬ ਆਏ ਸੀਗੇ ਹੋਰ ਵੀ ਅਫਸਰ ਸਾਹਿਬਾਨ ਆਏ ਸੀਗੇ ਅਤੇ ਸਾਰਿਆਂ ਨੇ ਅੱਜ ਵਧੀਆ ਇੰਜੋਏ ਕੀਤਾ ਅਤੇ ਬਹੁਤ ਵਧੀਆ ਫੰਕਸ਼ਨ ਰਿਹਾ ਜੀ ਜੀ ਅੱਜ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣਾ ਸਨ 2011 ਤੋਂ ਲੈ ਕੇ ਅੱਜ 2022 ਹੋ ਗਏ ਆ ਜੀ 11 ਸਾਲ ਦੇ ਤਕਰੀਬਨ ਟਾਈਮ ਹੋ ਗਿਆ ਫਾਜ਼ਿਲਕਾ ਜ਼ਿਲ੍ਹਾ ਬਣੇ ਨੂੰ ਅਤੇ ਸਭ ਨੂੰ ਮੁਬਾਰਕਬਾਦ ਹੈ ਵੀ ਜੋ ਇੰਨਾ ਸਮੂਥਲੀ ਟਾਈਮ 'ਤੇ ਬਹੁਤ ਹੀ ਵਧੀਆ ਅਤੇ ਤੁਸੀਂ ਦੇਖਿਆ ਹੋਏਗਾ ਵੀ ਫਾਜ਼ਿਲਕਾ ਦੇ ਵਿੱਚ ਕਾਫੀ ਡਿਵੈਲਪ ਹੋਇਆ ਸਾਡੇ ਜਿਹੜੇ ਪਹਿਲੇ ਹੀ ਲੀਡਰ ਸਾਹਿਬਾਨ ਸੀਗੇ ਜਾਂ ਅਫਸਰ ਸਾਹਿਬਾਨ ਸੀਗੇ ਕਾਫੀ ਯੋਗਦਾਨ ਰਿਹਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਜ਼ਿਲ੍ਹਾ ਬਣਾਉਣ ਦੇ ਵਿੱਚ ਇਹਨਾਂ ਨੇ ਆਪਦੇ ਐਫਰਟਸ ਕੀਤੇ ਸੀਗੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੈਨੂੰ ਉਮੀਦ ਹੈ ਆਪਣੇ ਜਿਹੜੇ ਫਾਜ਼ਿਲਕਾ ਦੀ ਪਬਲਿਕ ਹੈ ਬਹੁਤ ਸਾਥ ਦੇ ਰਹੀ ਹੈ ਖਾਸ ਕਰਕੇ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਬਿਊਰੋ ਵਾਲੇ ਜਾਂ ਜਿਹੜੇ ਹੋਰ ਵੀ ਵੱਖ ਵੱਖ ਸੁਸਾਇਟੀਜ਼ ਨੇ ਉਹ ਲੋਕ ਆਪਦਾ ਬਹੁਤ ਜਾਂ ਜਿਹੜੇ ਸਕੂਲਸ ਦੇ ਆਪਣੇ ਟੀਚਰਸ ਨੇ ਜਾਂ ਆਪਣੇ ਕੋਈ ਹੋਰ ਸੋਸ਼ਲ ਵਰਕਰਸ ਨੇ ਉਹ ਕਾਫੀ ਸਹਿਯੋਗ ਕਰਦੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਦਾ ਕਰਦੇ ਰਹਿਣਗੇ ਅਤੇ ਇੱਕ ਹੋਰ ਹੀ ਸਭ ਤੋਂ ਖੁਸ਼ੀ ਵਾਲੀ ਗੱਲ ਹੈ ਕਿ ਜਿਹੜੇ ਵੀ ਫਾਜ਼ਿਲਕਾ ਦੇ ਵਿੱਚ ਪਹਿਲਾਂ ਵਾਲੇ ਕੰਮ ਪੈਂਡਿੰਗ ਸੀਗੇ ਜਿਵੇਂ ਕਿ ਹੈਲਥ ਡਿਪਾਰਟਮੈਂਟ ਨੂੰ ਲੈ ਕੇ ਜਾਂ ਐਜੂਕੇਸ਼ਨ ਨੂੰ ਲੈ ਕੇ ਜਿਵੇਂ ਬੜੇ ਲੰਬੇ ਸਮਾਂ ਤੋਂ ਲੋਕਾਂ ਦੀ ਮੰਗ ਸੀਗੀ MR ਕੋਲੇਜ ਨੂੰ ਅਪਗ੍ਰੇਡ ਕਰਨ ਦੀ ਉਹ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸਤਿਕਾਰਯੋਗ ਰਿਸਪੈਕਟਡ MLA ਸਰਦਾਰ ਨਰਿੰਦਰਪਾਲ ਸਿੰਘ ਸਵਨਾ ਜੀ ਵੱਲੋਂ ਪੂਰੇ ਕੀਤੇ ਜਾ ਰਹੇ ਨੇ ਅਤੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਨੇ ਜਾਂ ਕੈਂਸਰ ਹੋਸਪਿਟਲ ਵਾਲੇ ਨੇ ਉਹ ਸਾਰੇ ਕੰਮ ਮੁਕੰਮਲ ਕਰਨ ਦਿੱਤੇ ਜਾਣਗੇ ਅਤੇ ਜਿਹੜੇ ਅਗਲੇ ਸਾਲ ਤੱਕ ਆਪਾਂ ਜਿਹੜਾ ਮਨਾਵਾਂਗੇ ਮੈਨੂੰ ਲੱਗਦਾ ਕੋਈ ਇਹੋ ਜਿਹਾ ਕੰਮ ਰਹਿ ਨਹੀਂ ਜਾਣਾ ਜਿਹੜਾ ਆਪਾਂ ਨੈਕਸਟ ਮਨਾਵਾਂਗੇ 2023 ਦੇ ਵਿੱਚ ਇਨੋਗ੍ਰੇਸ਼ਨ ਆਪਾਂ ਕਰਾਂਗੇ ਇਸ ਦਾ ਜ਼ਿਲ੍ਹੇ ਦੀ ਤਾਂ ਕੰਪਲੀਟ ਹੋ ਜਾਣਗੇ ਜੀ ਯੂਥ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਸੇ ਨੋ ਟੂ ਡਰੱਗਸ ਇਹ ਸਰਨਾ ਦੀ ਟੈਗਲਾਈਨ ਹੈ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਅਤੇ ਆਪਾਂ ਪਲੀਜ਼ ਮੈਂ ਕਹਿੰਦਾ ਜਿਹੜਾ ਇਹਨੂੰ ਇੰਪਲੀਮੈਂਟ ਨਹੀਂ ਕਰਦਾ ਤੈਨੂੰ ਆਪਦੀ ਲਾਈਫ ਦੇ ਵਿੱਚ ਇੰਪਲੀਮੈਂਟ ਇੱਕ ਰੀ ਜ਼ਰੂਰ ਕਰੇ ਨਸ਼ੇ ਨੂੰ ਲੈ ਕੇ ਮੈਂ ਜਾਂ ਸਾਡੀ ਟੀਮ ਵੱਲੋਂ ਜਾਂ ਸਵਨਾ ਜੀ ਵੱਲੋਂ ਸਾਨੂੰ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਨਸ਼ੇ ਤੋਂ ਦੂਰ ਰਹੋ ਇੱਦਾਂ ਦੇ ਖੇਡਾਂ ਵਾਲੇ ਜਾਂ ਮੋਟੀਵੇਟਿੰਗ ਜਿਹੜੇ ਕੰਮ ਨੇ ਉਹਦੇ ਪਲੀਜ਼ ਕਰਿਆ ਕਰੋ ਜੀ ਸਰ ਇਹ ਪ੍ਰੋਗਰਾਮ ਜਿਹੜਾ ਸ਼ੁਰੂ ਕਰਵਾਇਆ ਗਿਆ ਸੀਗਾ 2012 ਦੇ ਜਦੋਂ ਪਹਿਲੀ ਐਨਵਰਸਰੀ ਆਈ ਜ਼ਿਲ੍ਹੇ ਬਣਨ ਦੀ ਐਨਵਰਸਰੀ ਦੀ ਤਾਂ ਉਦੋਂ ਕੀ ਸੀਗਾ ਫਾਜ਼ਿਲਕਾ ਵਿੱਚ ਕੋਈ ਡਿਸਟ੍ਰਿਕਟ ਲੈਵਲ 'ਤੇ ਕੋਈ ਇਵੈਂਟ ਨਹੀਂ ਕੀਤੀ ਜਾ ਰਹੀ ਸੀਗੀ ਇਹ ਚੀਜ਼ ਦੇਖ ਕੇ ਦਿਲ ਬਹੁਤ ਉਦਾਸ ਹੋਇਆ ਕਿ ਇੱਕ ਸਾਲ ਜਿਹਦੇ ਕਰਕੇ ਡਿਸਟ੍ਰਿਕਟ ਬਣਿਆ ਜਿਹਦੇ ਕਰਕੇ ਐਡੇ ਵੱਡੇ ਅਫਸਰ ਆਏ ਪਰ ਉਹ ਆਦੇ ਰੁਝੇਵਿਆਂ 'ਚ ਇਹਨਾਂ ਦਿਨਾਂ 'ਚ ਫਲੱਡ ਆਉਣ ਕਰਕੇ ਆ ਜਾਂਦਾ ਲਗਭਗ ਫਾਜ਼ਿਲਕਾ ਦੇ ਬਾਰਡਰ ਏਰੀਏ 'ਚ ਉਸ ਕਰਕੇ ਉਹ ਬਿਜ਼ੀ ਹੋ ਜਾਂਦੇ ਨੇ ਆ ਕੁਛ ਉਹਨਾਂ ਦੀ ਹੋਰ ਮਜਬੂਰੀਆਂ ਹੋਣਗੀਆਂ ਵੀ ਉਹ ਕੋਈ ਇਵੈਂਟ ਨਹੀਂ ਕਰ ਰਹੇ ਸੀਗੇ ਉਸ ਨੂੰ ਵੇਖਦੇ ਹੋਏ ਇਹ ਇਵੈਂਟ ਸ਼ੁਰੂ ਕਰਵਾਈ ਗਈ ਇਸ ਇਵੈਂਟ ਦੇ ਵਿੱਚ ਉਹਨਾਂ ਹਸਤੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਹਰ ਸਾਲ ਜਿਨ੍ਹਾਂ ਨੇ ਫਾਜ਼ਿਲਕਾ ਲਈ ਕੁਛ ਕੀਤਾ ਆ ਜਿਨ੍ਹਾਂ ਕਰਕੇ ਫਾਜ਼ਿਲਕਾ ਦਾ ਨਾਮ ਹੋਇਆ ਇਹਦੇ 2 ਤਰ੍ਹਾਂ ਦੇ ਅਵਾਰਡ ਅਸੀਂ ਹਰ ਸਾਲ ਦਿੰਦੇ ਹਾਂ ਜਿਹਦੇ 'ਚ ਇੱਕ ਐਡਵੋਕੇਟ ਐਡਵੋਕੇਟ ਸੁਸ਼ੀਲ ਗੁੰਬਰ ਜੀ ਮੈਮੋਰੀਅਲ ਯੂਥ ਆਈਕੋਨ ਅਵਾਰਡ ਔਰ ਫਰੀਡਮ ਫਾਈਟਰ ਦੇਸ ਰਾਜ ਬਠੇਜਾ ਜੀ ਮੈਮੋਰੀਅਲ ਪ੍ਰਾਈਡ ਆਫ ਫਾਜ਼ਿਲਕਾ ਅਵਾਰਡ ਦਿੱਤੇ ਜਾਂਦੇ ਹਨ ਅੱਜ ਵੀ ਉਹ ਅਵਾਰਡ ਅਸੀਂ ਵਿਭਿੰਨ ਹਸਤੀਆਂ ਨੂੰ ਦਿੱਤੇ ਆ ਜੋ ਸਾਡੇ ਜਿਹੜੇ ਪੈਨਲ ਦੁਆਰਾ ਫਾਈਨਲ ਕੀਤੀਆਂ ਗਈਆਂ ਸੀਗੀਆਂ ਇਵੈਂਟ ਬਹੁਤ ਹੀ ਸ਼ਾਨਦਾਰ ਰਹੀ ਹੈ ਬਹੁਤ ਹੀ ਵਧੀਆ ਤਰ੍ਹਾਂ ਅੱਜ MLA ਸਾਹਿਬ ਬੇਸ਼ੱਕ ਇੱਥੇ ਨਹੀਂ ਪਹੁੰਚ ਪਾਏ ਬਟ ਉਹਨਾਂ ਨੇ ਆਪਦੇ ਫਾਦਰ ਸਾਹਿਬ ਔਰ ਬ੍ਰਦਰ ਨੂੰ ਭੇਜ ਕੇ ਜਿਹੜੀ ਉਹਨਾਂ ਦੀ ਜਿਹੜੀ ਕਮੀ ਸੀ ਕੁਛ ਹੱਦ ਤੱਕ ਪੂਰੀ ਕਰਵਾਤੀ ਪਰ ਨਾਲ ਹੀ ਉਹ MLA ਸਾਹਿਬ ਨੇ ਫੋਨ 'ਤੇ ਜਦੋਂ ਗੱਲ ਹੋਈ ਵਧਾਈ ਦਿੱਤੀ ਤਾਂ ਉਦੋਂ ਉਹਨਾਂ ਨੇ ਨਾਲ ਪ੍ਰੋਮਿਸ ਕੀਤਾ ਕਿ ਨੈਕਸਟ ਈਅਰ ਜਿਹੜੀ ਇਵੈਂਟ ਕੀਤੀ ਜਾਏਗੀ ਉਹ ਸਰਕਾਰੀ ਲੈਵਲ 'ਤੇ ਉਹਨਾਂ ਨੂੰ ਕਰਵਾ ਕੇ ਅਤੇ ਬੜੇ ਅੱਛੇ ਲੈਵਲ 'ਤੇ ਕਰਵਾਈ ਜਾਏਗੀ ਤਾਂ ਕਿ ਜਿਹੜਾ ਇਹ ਪ੍ਰੋਗਰਾਮ ਆਪਾਂ ਸਿਰਫ ਇੱਕ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਹਸਤੀਆਂ ਨਾਲ ਰਿਲੇਟਡ ਰਹੇ ਤਾਂ ਕੁਛ ਹਸਤੀਆਂ ਬਾਹਰੋਂ ਨਹੀਂ ਪਹੁੰਚ ਪਾਉਂਦੀਆਂ ਤਾਂ ਉਹ ਐਡਵਾਂਸ ਪ੍ਰੋਗਰਾਮ ਬਣਾ ਕੇ ਅਸੀਂ ਇਸ ਤਰ੍ਹਾਂ ਕਰਾਂਗੇ ਕਿ ਜੋ ਹਸਤੀਆਂ ਫਾਜ਼ਿਲਕਾ ਤੋਂ ਬਹੁਤ ਦੂਰ ਦੂਰ ਤੱਕ ਪਹੁੰਚ ਗਈਆਂ ਨੇ ਉਹਨਾਂ ਨੂੰ ਅਸੀਂ ਫਾਜ਼ਿਲਕਾ ਵਾਪਸ ਬੁਲਾਈਏ ਆਪਦੇ ਸ਼ਹਿਰ ਨਾਲ ਜੋੜੀਏ ਅਤੇ ਸ਼ਹਿਰ ਨੂੰ ਹੋਰ ਅੱਛੀ ਤਰ੍ਹਾਂ ਦਿਖਾ ਪਾਈਏ ਵੀ ਸ਼ਹਿਰ ਦੇ ਵਿੱਚ ਕਿੰਨੀਆਂ ਹਸਤੀਆਂ ਨੇ ਪਿਛੜਾਪਣ ਏਰੀਆ ਨਹੀਂ ਹੈਗਾ ਇਹ ਬਾਰਡਰ ਏਰੀਆ ਦਾ ਲਾਸਟ ਸਿਟੀ ਨਹੀਂ ਹੈ ਇਹ ਆਪਣੇ ਭਾਰਤ ਦਾ ਸਭ ਤੋਂ ਪਹਿਲਾ ਸਿਟੀ ਹੈ ਜਿੱਥੋਂ ਭਾਰਤ ਸ਼ੁਰੂ ਹੋ ਰਿਹਾ ਸਰ ਯੂਥ ਨੂੰ ਕੀ ਮੈਸੇਜ ਦੇਣਾ ਤਾਂ ਚਾਹੋਗਾ ਜਿਹੜਾ ਯੂਥ ਜਿਹੜਾ ਪੰਜਾਬ ਛੱਡ ਕੇ ਬਾਹਰ ਵੱਲ ਨੂੰ ਭੱਜ ਰਿਹਾ ਹੈ ਫਿਰ ਉਹਨੂੰ ਇਹ ਸਮਝਾਵਾਂਗੇ ਜਿੱਥੇ ਆਪਾਂ ਬਾਹਰ ਜਾ ਕੇ ਇੰਨੀਆਂ ਮਿਹਨਤਾਂ ਕਰ ਲਈਦਾ ਬਾਹਰ ਜਾ ਕੇ ਆਪਾਂ ਲੇਬਰ ਵਰਕ ਤੱਕ ਕਰ ਲਈਦਾ ਉਹ ਅਗਰ ਆਪਾਂ ਇੱਥੇ ਰਹਿ ਕੇ ਵੀ ਕਰਾਂਗੇ ਅਗਰ ਆਪਾਂ ਇੱਥੇ ਰਹਿ ਕੇ ਵੀ ਆਪਦਾ ਟਾਈਮ ਕੁਛ ਆਪਦੇ ਕੰਮ ਨੂੰ ਓਨੈਸਟੀ ਔਰ ਇਮਾਨਦਾਰੀ ਔਰ ਪੂਰੀ ਡੈਡੀਕੇਸ਼ਨ ਨਾਲ ਕਰਾਂਗੇ ਤਾਂ ਆਪਾਂ ਇੱਥੇ ਰਹਿ ਕੇ ਵੀ ਬਹੁਤ ਅੱਛੀ ਕਮਾਈ ਕਰ ਸਕਦੇ ਹਾਂ ਨਾਲ ਆਪਦੀ ਮਿੱਟੀ ਨਾਲ ਜੁੜੇ ਰਹਿਣਾ ਸਭ ਤੋਂ ਵੱਡੀ ਚੀਜ਼ ਹੈ ਸਾਡੀ ਕੋਸ਼ਿਸ਼ ਵੀ ਇਹ ਹੈ ਕਿ ਅਸੀਂ ਸਟੇਜ 'ਤੇ ਪਰਫੋਰਮੈਂਸਿਸ ਲੈਂਦੇ ਹਾਂ ਬੱਚਿਆਂ ਦੀ ਕਿ ਬੱਚਿਆਂ ਦਾ ਜਿਹੜਾ ਹੈ ਉਹ ਇੰਟਰਸਟ ਬਣੇ ਉਹ ਆਪਦੇ ਆਪ ਨੂੰ ਹੋਰ ਨਿਖਾਰ ਕੇ ਆਪਦੀ ਪ੍ਰਤਿਭਾ ਨੂੰ ਅੱਗੇ ਆ ਸਕਣ ਹਰ ਚੀਜ਼ 'ਚ ਬਾਹਰ ਨਿਕਲ ਸਕਣ ਇਹ ਨਹੀਂ ਕਿ ਇਕੱਲਾ ਐਜੂਕੇਸ਼ਨ 'ਤੇ ਡਿਪੈਂਡ ਰਹਿਣ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰਨ ਉਹਨਾਂ ਦੇ ਕਰਦੇ ਹੋਏ ਉਹ ਆਪਦੇ ਜਿਹੜੀ ਇਨਰ ਪਰਸਨੈਲਿਟੀ ਉਹਨੂੰ ਹੋਰ ਡਿਵੈਲਪ ਕਰ ਪਾਉਣ ਇਹ ਸਰ 11 ਸਾਲ ਪੂਰੇ ਹੋ ਗਏ ਅੱਜ ਉਹਦਾ